ਲੁਧਿਆਣਾ ਅਦਾਲਤ ਦੇ ਵਿੱਚ ਬੰਬ ਬਲਾਸਟ ਹੋਇਆ ਦਸੰਬਰ 21 ਦੇ ਵਿੱਚ। ਉਸ ਬੰਬ ਬਲਾਸਟ ਦੇ ਵਿੱਚ ਅੱਜ ਤੱਕ NIA ਕਈ ਬੰਦਿਆਂ ਨੂੰ ਅਰੈਸਟ ਕਰ ਚੁੱਕੀ ਆ ਔਰ ਜਦੋਂ ਵੀ ਅਰੈਸਟ ਕਰਦੀ ਆ ਤਾਂ ਉਹ ਕਹਿੰਦੀ ਹੈਗੀ ਆ ਕਿ ਅਸੀਂ ਮਾਸਟਰਮਾਈਂਡ ਇਸ ਕਾਂਡ ਦਾ ਅਰੈਸਟ ਕਰ ਲਿਆ। ਹਰਪ੍ਰੀਤ ਸਿੰਘ ਬੱਬਾ ਪਿੰਡ ਮਿਆਦੀ ਕਲਾਂ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹ ਮਲੇਸ਼ੀਆ ਵਿੱਚ ਸੈਟਲ ਹੈਗਾ। ਮਲੇਸ਼ੀਆ ਦੇ ਵਿੱਚ ਹਿੰਦੁਸਤਾਨ ਸਰਕਾਰ ਵੱਲੋਂ ਜਾਂ ਭਾਰਤ ਵੱਲੋਂ ਇਹਨਾਂ ਨੂੰ ਆਪਣੇ ਇੰਡੀਆ ਲਿਆਉਣ ਵਾਸਤੇ ਰਿਕੁਐਸਟ ਕੀਤੀ ਤਾਂ 15/11/22 ਨੂੰ ਨਵੰਬਰ 22 ਨੂੰ ਇਹ ਹਰਪ੍ਰੀਤ ਸਿੰਘ ਨੂੰ ਮਲੇਸ਼ੀਆ ਗਵਰਨਮੈਂਟ ਨੇ, ਮਲੇਸ਼ੀਆ ਪੁਲਿਸ ਨੇ ਇਹਨੂੰ ਡਿਟੇਨ ਕਰ ਲਿਆ ਔਰ ਉਸ ਤੋਂ ਬਾਅਦ 1 ਦਸੰਬਰ ਨੂੰ ਇਹਨੂੰ ਦਿੱਲੀ 에ਅਰਪੋਰਟ ਤੇ ਮਲੇਸ਼ੀਆ ਗਵਰਨਮੈਂਟ ਨੇ ਭੇਜਤਾ ਔਰ 1 ਨੂੰ ਹੀ NIA ਨੇ ਇਹਨੂੰ ਅਰੈਸਟ ਕਰ ਲਿਆ 에ਅਰਪੋਰਟ ਤੋਂ। ਸੋ ਜ਼ਾਬਤੇ ਦੇ ਮੁਤਾਬਕ ਇਹਦੀ ਅਰੈਸਟ ਨਹੀਂ ਇੱਦਾਂ ਨਹੀਂ ਹੋਈ ਕਿ ਇਹ 1 ਨੂੰ ਆ ਕੇ 에ਅਰਪੋਰਟ ਤੇ ਆਇਆ ਸੀ, ਨਹੀਂ, ਮਲੇਸ਼ੀਆ ਗਵਰਨਮੈਂਟ ਨੇ ਭੇਜਿਆ ਇਹਨੂੰ। ਸੋ 2 ਤਰੀਕ ਨੂੰ ਰਿਮਾਂਡ ਤੇ ਪੇਸ਼ ਕੀਤਾ NIA ਕੋਰਟ ਦੇ ਵਿੱਚ। ਤਾਂ NIA ਕੋਰਟ ਨੇ ਸਿਰਫ ਜੋ ਰਿਕੁਐਸਟ ਸੀਗੀ ਇਹਨਾਂ ਦੀ NIA ਦੀ ਉਹ ਇਹ ਸੀ ਕਿ ਸਾਡੇ ਕੋਲੇ ਇਨਕ੍ਰੈਡੀਬਲ ਐਵੀਡੈਂਸ ਇਹਦੇ ਖਿਲਾਫ ਆਈ ਆ, ਉਹ ਕ੍ਰੈਡੀਬਲ ਐਵੀਡੈਂਸ ਨੂੰ ਅਸੀਂ ਕਰੈਬੋਰੇਟ ਕਰਨ ਵਾਸਤੇ ਇਹ ਬੰਦੇ ਨੂੰ ਸਾਨੂੰ ਪੁਲਿਸ ਰਿਮਾਂਡ ਦੀ ਲੋੜ ਹੈਗੀ ਆ। ਤਾਂ ਕੋਰਟ ਨੇ ਉਹਨਾਂ ਦਾ ਅੱਜ ਤੱਕ 9/12 ਤੱਕ ਦਾ ਰਿਮਾਂਡ ਦਿੱਤਾ ਸੀਗਾ। ਔਰ ਅੱਜ ਕੀ ਹੋਇਆ ਕਿ ਇਹਨਾਂ ਨੇ ਜੋ NIA ਇਨਵੈਸਟੀਗੇਟਿਵ ਏਜੰਸੀ ਆ ਉਹਨਾਂ ਨੇ ਕਿਹਾ ਕਿ ਇਹਦੇ ਤੋਂ 1,70,00,000 ਦੀਆਂ ਐਂਟਰੀਆਂ ਨੇ, ਪਰੰਤੂ ਨਾ ਉਹਨਾਂ ਐਂਟਰੀਆਂ ਦਾ ਅਕਾਊਂਟ ਦਿੱਤਾ, ਨਾ ਜ਼ਿਕਰ ਕੀਤਾ। ਇਹ ਲਿਖ ਦਿੱਤਾ ਕਿ ਪਿਛਲੇ 3 ਸਾਲ ਦੇ ਵਿੱਚ ਇਹ ਅਮਾਊਂਟ ਦੀਆਂ ਐਂਟਰੀਆਂ ਨੇਗੀਆਂ, ਅਸੀਂ ਇਹਦੀ ਪੜਤਾਲ ਕਰਨੀ ਆ। ਸੋ ਪਰ ਲੁਧਿਆਣਾ ਬੰਬ ਕਾਂਡ ਦੀ ਗੱਲ ਹੈਗੀ ਆ, ਉਸ ਦੇ ਮੁਤਲਕ ਕੋਰਟ ਦੇ ਵਿੱਚ NIA ਕੋਰਟ ਦੇ ਰਿਮਾਂਡ ਰਿਕੁਐਸਟ ਦੌਰਾਨ ਇੱਕ ਵੀ ਸ਼ਬਦ PP ਵੱਲੋਂ ਨਹੀਂ ਪੁੱਛਿਆ ਗਿਆ, ਨਾ ਹੀ ਮੇਰੇ ਕੋਲ ਪੁਲਿਸ ਰਿਮਾਂਡ ਦੀ ਰਿਕੁਐਸਟ ਆ, ਨਾ ਉਹਦੇ ਵਿੱਚ ਲਿਖਿਆ ਗਿਆ ਕਿ ਬੰਬ ਬਲਾਸਟ ਦਾ ਕੋਈ ਮਾਸਟਰਮਾਈਂਡ ਆ ਜਾਂ ਇਹਦੀ ਕੋਈ ਪਾਰਟਿਸਪੇਸ਼ਨ ਹੈਗੀ ਆ। ਸਰ ਕੀ ਲੱਗਦਾ ਤੁਹਾਨੂੰ ਹੁਣ ਤੱਕ, ਕਿਉਂਕਿ NIA ਵੱਲੋਂ ਦੱਸਿਆ ਗਿਆ ਕਿ ਅਸੀਂ ਜਦੋਂ ਮਲੇਸ਼ੀਆ ਗਏ ਸੀ ਤੇ ਇਹਦੇ ਖਿਲਾਫ 5 ਲੱਖ ਰੁਪਏ ਦੇ ਨਾਮ ਦੀ ਐਲਾਨ ਵੀ ਕੀਤਾ ਗਿਆ ਸੀ NIA ਵੱਲੋਂ। ਜਿੱਥੋਂ ਤੱਕ ਇਨਾਮ ਦੀ ਗੱਲ ਹੈਗੀ ਆ, ਇਹ ਸਾਰਾ ਕੁਝ ਪੇਪਰਾਂ 'ਚ ਹੋ ਸਕਦਾ ਹੈਗਾ, ਪਰ ਆਪਣੇ ਨਾ ਤਾਂ ਅਖਬਾਰਾਂ ਵਿੱਚ ਹੈ, ਨਾ ਹੀ ਕਿਤੇ ਸਰਕਾਰ ਦੇ ਵਿੱਚੋਂ ਇਨਾਮ ਰੱਖਿਆ ਗਿਆ ਹੈਗਾ।